ਕਾਫੀ ਜ਼ਿਆਦਾ ਖੁਸ਼ੀ ਹੈ, ਕਾਫੀ ਜ਼ਿਆਦਾ ਵਧੀਆ ਮਹਿਸੂਸ ਕਰ ਰਹੀ ਹਾਂ। ਜੇਕਰ ਗੱਲ ਕੀਤੀ ਜਾਵੇ ਅੱਗੇ ਕੀ ਐਮ ਲੈ ਕੇ ਚੱਲੇ ਸਰ? ਅੱਗੇ ਬਿਜ਼ਨਸ ਮੈਨੇਜਮੈਂਟ ਦੇ ਲਾਈਨ ਦੇ ਵਿੱਚ ਜਾਣ ਦਾ ਹੈ। ਇਸ ਦਾ ਸਿਹਰਾ ਕਿਸ ਨੂੰ ਦਿੰਦੇ? ਸਿਹਰਾ ਸਾਰੇ ਟੀਚਰਸ ਨੂੰ ਅਤੇ ਪੇਰੈਂਟਸ ਨੂੰ ਹੈਗਾ ਜਿਹਨਾਂ ਨੇ ਮੋਟੀਵੇਟ ਕੀਤਾ ਵਾ। ਜੇਕਰ ਗੱਲ ਕੀਤੀ ਜਾਵੇ ਅੱਜ ਸਕੂਲ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਦੀ ਆ, ਤੁਹਾਡੇ ਨਾਮ 'ਤੇ ਅੱਜ ਕਾਫੀ ਚਰਚਾ ਹੋਈ ਆ, ਸਾਰੇ ਸਕੂਲ ਦੇ ਵਿੱਚ ਦੇਖਿਆ ਜਾਵੇ ਖੁਸ਼ੀ ਆ, ਕੀ ਬੱਚਿਆਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ? ਬੱਚਿਆਂ ਨੂੰ ਇਹ ਵੀ ਇਸ ਤਰ੍ਹਾਂ ਹੋਰ ਮਿਹਨਤ ਕਰਦੇ ਰਹਿਣ ਅਤੇ ਅੱਗੇ ਜਾ ਕੇ ਹੋਰ ਨੰਬਰ ਲੈਣ। ਮੇਰਾ ਨਾਮ ਮਨਜੀਤ ਕੌਰ। ਬਹੁਤ ਖੁਸ਼ੀ ਮੈਨੂੰ ਮਹਿਸੂਸ ਹੋ ਰਹੀ ਆ ਅਤੇ ਮੈਂ ਕਹਿੰਦੀ ਹਾਂ ਇੱਦਾਂ ਹੀ ਰੱਬ ਨੂੰ ਹੋਰ ਤਰੱਕੀਆਂ ਦਿੰਦਾ ਰਹੇ ਅਤੇ ਸਾਡਾ ਨਾਮ ਅਤੇ ਪਰਿਵਾਰ ਦਾ ਨਾਮ ਰੋਸ਼ਨ ਕਰਦਾ ਰਹੇ। ਹਾਂਜੀ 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 ਮੈਂ ਕਹਿ ਰਹੀ ਕਿ ਮੈਂ ਪਰ ਮੈਂ ਇਹ ਕਹੂੰਗੀ ਬੱਚਾ ਜੋ ਚਾਹੁੰਦਾ ਆ ਉਹ ਆਪਣੀ ਫੀਲਡ 'ਤੇ ਅੱਗੇ ਵਧੇ, ਮੈਂ ਕਿਸੇ ਦਬਾਅ ਨਹੀਂ ਕੋਈ, ਬੱਚਾ ਜਿਹੜੀ ਲਾਈਨ ਚੂਜ਼ ਕਰੂਗਾ ਆਪਾਂ ਉਹਨੂੰ ਅੱਗੇ ਆਉਣ ਦੀ ਕੋਸ਼ਿਸ਼ ਲਿਆਵਾਂਗੇ। ਇਕਬਾਲ ਸਿੰਘ ਬਹੁਤ ਖੁਸ਼ੀ ਹੋਈ ਇਹਦਾ ਵਰਣਨ ਨਹੀਂ ਕੀਤਾ ਸਕਦਾ। 36 ਸਾਲ ਹੋ ਗਏ ਸਕੂਲ ਚੱਲਦੇ ਨੂੰ, ਅਸੀਂ ਫਸਟ ਦੇ ਨੇੜੇ ਤੇੜੇ ਫਿਰਦੇ ਸੀ, ਕਦੇ ਸਾਡੀ ਪੋਜੀਸ਼ਨ ਚੌਥੀ ਆਉਂਦੀ ਸੀ ਕਦੇ ਪੰਜਵੀਂ, ਇਹ ਫਸਟ ਟਾਈਮ ਆ ਵੀ 36 ਸਾਲ ਸਾਡਾ ਬੱਚਾ ਪੰਜਾਬ ਸਾਲ, ਬੇਅੰਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ। ਬੱਚਾ ਅੱਤ ਸੀਰੀਅਸ ਸੀਗਾ ਅਤੇ ਮਿਡੀਓਕਰ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਇਸ ਬੱਚੇ ਨੂੰ ਜਦੋਂ ਵੀ ਕਿਸੇ ਚੀਜ਼ ਦੀ ਕੋਈ ਲੋੜ ਪਈ ਉਹਦੀ ਹੈਲਪ ਕੀਤੀ ਗਈ, ਉਹਨੇ ਬੱਚੇ ਨੇ ਜਦੋਂ ਵੀ ਕੋਈ ਮੰਗ ਕੀਤੀ, ਹੱਸਦਾ ਨਹੀਂ ਸੀ ਬੱਚਾ, ਬਿਲਕੁਲ ਸੀਰੀਅਸ ਸੀਗਾ ਬੱਚਾ। ਜਿੰਨੀ ਵੀ ਮੰਗੂਗਾ ਉਨੀ ਸਪੋਰਟ ਕਰਾਂਗੇ, ਇਹੋ ਜਿਹੇ ਬੱਚੇ ਦਾ ਜਿੰਨੀ ਵੀ ਹੋ ਜਾਵੇ ਉਨੀ ਥੋੜ੍ਹੀ ਆ, ਇਹ ਨੇਕੀ ਹੈ ਇਹੋ ਜਿਹੇ ਬੱਚੇ ਦੀ ਸਪੋਰਟ ਕਰਨੀ। ਮਿਡੀਓਕਰ ਫੈਮਿਲੀ ਨੂੰ ਬਿਲੋਂਗ ਕਰਦੇ, ਪਿਤਾ ਜੀ ਸਰਵਿਸ ਕਰਦੇ ਆ, ਮਾਤਾ ਜੀ ਟੀਚਰ ਹੈ, MSc ਆ, ਮਾਤਾ ਕਿਸੇ ਹੋਰ ਸਕੂਲ ਵਿੱਚ ਸਰਵਿਸ ਕਰਦੇ ਆ, ਸਾਡੇ ਕੋਈ ਨਹੀਂ ਕਰਦੇ।